असी जी रावल पिंडी तो शुरू किया सी। उत्थे रावल पिंडी पहलो एक किले किला सीगा उत्थे जिथे के मिलिट्री कंटीन सीगी उदे बाहर बैठते सी। फिर असी मिलिट्री कंटीन का ठेका लिया फिर अंदर बनाते सी। उसले चने ते रोटी देंदे सी नाल। फिर हौली हौली चने ते कुलचा शुरू करता उत्थे। फिर हौली हौली करदिया जब पाकिस्तान हिंदुस्तान बने इत्थे आके भी यही शुरू कर लिया। नमस्कार, मैं हलका शर्मा ते तुसी वेख रहे हो जनहितैषी। दोस्तों, सिविल लाइन आए ते पुरानी कचहरी दे मशहूर चने कुलचे नहीं खाधे तो तुसी की खाधा? जिन्हां नूं मेरे पापा रावल पिंडी कुलचा चने नाल जानदे ने ते कोई कहिंदा कि चाचा जी दे कुलचे चने खाने ने ते कोई कहिंदा कि रावल पिंडी दे ओरिजिनल चना पॉइंट है। अज इहनां तों ही पुछदे हां कि आखिर इहनां दी दुकान दा असली नाम की है। नमस्ते सर। नमस्कार जी। सर, मैनूं पहले दसो, तुसी पुरानी कचहरी वाले हो, रावल पिंडी वाले हो, चाचा हो, भलवान चने, मतलब की नाम है तुहाडा असली? रावल पिंडी दे असी रहण वाले हां। अच्छा। ते चाचा साढ़े पिता होरां नूं बुलांदे सी आम सारे ना, चाचा दे चाचे कोल चलिए छोले कुलचे खाण। अच्छा। ते भलवान जी साढ़े वड्डे भाई साहब सी, पिता होरी संसार त्याग गए, वड्डे भाई साहब सी, उन्हां नूं भलवान जी बुलाण लग पे। उन्हां दी शक्ल सूरत इस तरह सी भलवाना हार। अच्छा। ते मतलब लोकां दा प्यार देखो किन्ना है, तुहानूं सारे अपने अलग अलग नामां दे नाल जानदे। हाँ जी, ठीक है, ये बिल्कुल ठीक है। इतना प्यार है, जिहड़ा गाहक हुंदा इन्ने प्यार नाल आके बैठदा, कहिंदे तुहाडीआं गल्लां वी सुणन आए आ ते नाले खाण वी आए आ। उन्हां नूं बड़ा आनंद आउंदा और सानूं वी बड़ा आनंद आउंदा जिहड़े प्यार नाल आके बैठ गए दो गल्लां करदे ने पुराने टाइम दीआं, सानूं वी बड़ा आनंद आउंदा वै। ते मैनूं इह दस्सो कि रावल पिंडी दे जिहड़े छोले कुलचे लोकां दे विच इन्ने मशहूर ने, उहदी शुरुआत कित्थों दी होई? असी जी रावल पिंडी तो शुरू किया सी। उत्थे रावल पिंडी पहलो एक किले किला सीगा उत्थे जिथे के मिलिट्री कंटीन सीगी। उहदे बाहर बैठते सी, फिर असी मिलिट्री कंटीन का ठेका लिया फिर अंदर बनाते सी। उसले चने ते रोटी देंदे सी नाल। अच्छा। फिर हौली हौली चने ते कुलचा शुरू करता उत्थे। अच्छा। फिर हौली हौली करदिया जब पाकिस्तान हिंदुस्तान बने इत्थे आके भी यही शुरू कर लिया। उस तो बाद इहदे ज्यों ज्यों चलते गए फसते गए, काम यही करना साडे बजुर्गां ने शुरू करता। अच्छा। फिर उस तो बाद वो संसार ते आ गए वड्डे साडे पिता जी, फिर साडे भाई साहब नाल रल गए ते छोटा भरा हुंदा सी। अच्छा। ते इह दो ही लग गए ते मुंडे भी काम करदे सीगे, नौकर जिहड़े उन दिन काम करन वाले, ते इह करन लग पए। हुण वड्डे भाई साहब जी संसार ते आ गए ने, मैं होजरी काम करता सी, हुण मैं नाल ड्यूटी देना छोटे भरा दे नाल। अच्छा। मैं घट ही आना वा, मैं जिमें थोड़े टाइम लिए आना, 12-1 बजे आना, मेरा मसला हैगा ये जल्द विल हो जाए इन्हों मैं घर लै जावा अपने नाल कट्ठा बिठा के। तो मैं इस करके इतने आना, हूँ असी वेले हो गए, इन्हों मैं नाल लै जाना स्कूटर से बिठा के दुकान बधा के घर पहुँच गए असी, बस इतने आगे शुरू किया। अच्छा जी। तो देखो लोग ना खिचे चले आते हैं, कहते कि जाना है तो रावल पिंडी के जोड़े चने कुलचे ने उही खान जाना। हाँ जी, मैं पूछना चाहती हाँ कि इदा का की खास पाते हो तुम कि लोग खिचते चले आते हैं? ये असी कुछ खास नहीं पाते जी। इस एक तो हर इंसान की अपनी बोल बाणी अपना प्यार होंदा है, तो जिहड़ी खिच पा रहे वो प्रभु की तरफ हो जी, साड़ी उहदे चरणा च अरदास होंदी है। कोई तुसी आप ही ग्राहक का रूप धारण करके साडे कोल आ जाओ तो सानू रोटी पानी मिल जाए, साडा सौदा विक जाए। तो इस करके तो बाकी रही जिहड़ी चीज़ है ग्राहक खा के ही उहनू पता लग जांदा चीज़ अच्छी है, साफ सुथरी है, टेस्टी है, गैस तां नहीं करदी, सब तो वड्डी चीज़ है। क्योंकि असी जिहड़े मसाले पाने जी, जिस तरह समझ लो तुसी वो होंदी है जिवें देसी जड़ी बूटियां, क्योंकि कोई चीज़ आर्टिफिशियल असी नहीं पाते मसालियां च। तो गाहक खांदा वो अपने आप, अगर चीज़ बोलती है तो ग्राहक आंदा, चीज़ अच्छी लगती है तो वो आते हैं, वो खिचे चले आते हैं। तो कुछ साडा प्यार या बोलबाणी होनी है, तो बाकी सारा काम है जिहड़ा ना परम पिता परमेश्वर ही करांदा, उन्हां दे हुक्म नाल उन्हां नूं प्रेरणा मिलदी है, वो आ जांदे हैं।
ਸਾਡਾ ਹੁੰਦਾ ਵਿਕ ਜਾਂਦਾ ਹੀ ਰੋਟੀ ਪਾਣੀ ਕਮਾ ਕੇ ਚਲ ਜਾਂਦਾ ਘਰ। ਤੇ ਸਵੇਰੇ ਕਿੰਨੇ ਕੁ ਵਜੇ ਆ ਜਾਂਦੇ ਹੋ ਤੁਸੀਂ? ਅਸੀਂ ਸਵੇਰੇ ਆ ਜਾਂਦੇ ਹਾਂ ਤਕਰੀਬਨ ਗਰਮੀਆਂ 'ਚ ਆ ਜਾਂਦੇ ਹਾਂ 8:30 ਵਜੇ, ਸਰਦੀਆਂ 'ਚ 9 ਵਜੇ। ਤੇ ਸ਼ਾਮ ਨੂੰ ਕਿੰਨੇ ਵਜੇ ਫ੍ਰੀ ਹੋ? ਅਸੀਂ ਲਾਸਟ 4 ਵਜੇ ਤੱਕ ਦੁਕਾਨ 'ਤੇ ਹੁੰਦੇ ਹਾਂ, ਕਈ ਵਾਰੀ ਗ੍ਰਾਹਕ ਜ਼ਿਆਦਾ ਹੋਵੇ 2:30 ਵਜੇ ਵਿਹਲੇ ਹੋ ਜਾਂਦੇ ਹਾਂ। ਆਮ ਰੂਟੀਨ ਦੇ ਵਿੱਚ 3:45, 3:15 ਇਹ ਟਾਈਮ ਹੈ, ਲੇਕਿਨ ਹਾਂਜੀ, ਲੇਕਿਨ 4 ਵਜੇ ਤੋਂ ਲਾਸਟ ਅਸੀਂ ਬੰਦ ਕਰਕੇ ਦੁਕਾਨ ਵਧਾ ਕੇ ਚਲੇ ਜਾਂਦੇ ਘਰ। ਅੱਛਾ, ਤੇ ਜਿਵੇਂ ਕਿ ਹੁਣ ਕਰੋਨਾ ਇੰਨਾ ਜ਼ਿਆਦਾ ਫੈਲਿਆ ਹੋਇਆ, ਹਰ ਇੱਕ ਦੇ ਕੰਮ ਕਾਜ 'ਤੇ ਨਾ ਫਰਕ ਪੈ ਰਿਹਾ ਸੁਣਨ 'ਚ ਆ ਰਿਹਾ ਜਿਵੇਂ ਮੈਨੂੰ, ਅਤੇ ਮੈਂ ਪੁੱਛਣਾ ਚਾਹੁੰਦੀ ਹਾਂ ਕਿ ਤੁਹਾਡੇ ਕੰਮ ਕਾਜ 'ਤੇ ਵੀ ਕੋਈ ਫਰਕ ਪੈ ਰਿਹਾ ਕਰੋਨਾ ਕਰਕੇ? ਦੇਖੋ, ਜਿਹੜੇ ਕਰੋਨਾ ਦੀ ਗੱਲ ਹੈਗੀ ਹੈ, 19-21 ਤਾਂ ਸਭ ਨੂੰ ਫਰਕ ਪਿਆ, 19-21 ਵੀ ਨਹੀਂ 19-22 ਕਹਿ ਲਓ, ਕਹਿਣ ਦਾ ਮਤਲਬ ਫਰਕ ਸਭ ਨੂੰ ਪਿਆ, ਹਰ ਕੰਮ ਵਿੱਚ ਪਿਆ ਵੈ, ਲੇਕਿਨ ਸਾਡੇ ਮਨ ਨੂੰ ਇੰਨੀ ਕੁ ਸੰਤੁਸ਼ਟੀ ਹੈ ਕਿ ਸਾਨੂੰ ਮਹਿਸੂਸ ਹੀ ਨਹੀਂ ਹੁੰਦਾ ਫਰਕ ਪਿਆ ਵੈ, ਸਾਨੂੰ ਨਹੀਂ ਮਹਿਸੂਸ ਹੁੰਦਾ ਜੀ, ਕਿਉਂਕਿ ਸਾਨੂੰ ਉਸ ਪ੍ਰਭੂ ਚਰਨਾਂ ਨਾਲ ਬੜੀ ਸੰਤੁਸ਼ਟੀ ਹੈ, ਜਿਤਨੀ ਵੀ ਮਿਲਦੀ ਹੈ ਅਸੀਂ ਉਹਦੇ ਬਹੁਤ ਸੰਤੁਸ਼ਟ ਹਾਂ, ਦਿਲੋਂ ਕਹਿ ਰਹੇ ਹਾਂ, ਇਹ ਦਿਲ ਦੀ ਗੱਲ ਹੈ, ਹਾਂ ਕਹਿਣ ਵਾਲੀ ਨਹੀਂ, ਇਹ ਦਿਲ ਦੀ ਗੱਲ ਹੈ, ਸੰਤੁਸ਼ਟ ਹਾਂ। ਤੇ ਜਿਵੇਂ ਹੁਣ ਤੁਸੀਂ ਲੈ ਕੇ ਆਉਂਦੇ ਹੋ ਬਣਾ ਕੇ ਚਨੇ, ਤੇ ਇਹਦੇ ਵਿੱਚ ਤੁਹਾਨੂੰ ਕਿਹਦਾ ਕਿਹਦਾ ਸਮਰਥਨ ਮਿਲਦਾ ਹੈ? ਪੂਰੀ ਫੈਮਿਲੀ ਸਪੋਰਟ ਕਰਦੀ? ਸਾਰੀ ਫੈਮਿਲੀ ਕੰਮ ਕਰਦੀ ਸਾਡੇ ਘਰ, ਜਿਹਦਾ ਜਿਹੜਾ ਜਰਕ ਜਰਾ ਕੰਮ, ਜਿਵੇਂ ਕੋਈ 5 ਮਿੰਟ ਦਾ ਜਾਂ 10 ਮਿੰਟ ਦਾ ਜਿਸ ਤਰ੍ਹਾਂ ਵੀ ਹੈ, ਕੋਈ ਇੱਕ ਦੂਜੇ ਨਹੀਂ ਕੋਈ ਨਾ ਕਹਿੰਦਾ, ਭਾਈ ਆਪਣੇ ਆਪ ਦੇਖ ਕੇ ਕਰ ਲੈਂਦੇ, ਸਭ ਕਰਦੇ, ਅਸੀਂ ਆਪ ਤਿਆਰ ਹਾਂ, ਸਾਰੇ ਕਰ ਲੈਂਦੇ। ਮੇਨ ਕੰਮ ਜਿਹੜਾ ਨਾ ਜੀ, ਉਹ ਛੋਟੇ ਭਰਾ ਦਾ। ਅੱਛਾ, ਮੇਨ ਕੰਮ ਜਿਹੜਾ ਛੋਟੇ ਭਰਾ ਦਾ। ਹੋਜਰੀ ਦਾ ਕੰਮ ਕਰਦੇ ਨੇ, ਇੱਕ ਬੱਚਾ ਸਾਡਾ CA ਹੈ, ਇੱਕ ਸਾਡਾ ਪੋਤਾ ਬਾਹਰ ਹੈ, MBA ਕੀਤੀ ਉਸਨੇ, ਉਹ ਬਾਹਰ ਹੈ, ਬੱਚਾ ਇੱਕ CA ਇੱਥੇ, ਉਹਦੀ ਬਹੁਤ ਵਧੀਆ ਸਰਵਿਸ ਹੈ, ਸਰਵਿਸ ਕਰਦਾ ਕਿਸੇ ਬੈਂਕ 'ਚ, ਮਤਲਬ ਅੱਛੇ ਪੋਸਟ 'ਤੇ ਹੈ। ਅੱਛਾ, ਅਤੇ 3 ਬੱਚੇ ਹੋਰ ਹੈਗੇ ਨੇ, ਉਹ ਸਾਰੇ 3 ਇੱਕੋ ਫੈਕਟਰੀ 'ਚ ਜੁਆਇੰਟ ਹਨ, ਉਹ ਕੋਈ ਵੀ ਨਹੀਂ ਇਹ ਕੰਮ ਕਰਦਾ ਜੀ, ਬਾਕੀ ਉਹ ਇਹ ਛੋਲੇ ਕੁਲਚੇ ਖਾਏ ਬਿਨਾਂ ਰਹਿ ਵੀ ਨਹੀਂ ਸਕਦੇ। ਮਤਲਬ ਤੁਹਾਡੇ ਖਾਣੇ ਵੀ ਹੈ ਛੋਲੇ ਕੁਲਚੇ, ਅਤੇ ਨਾਲ ਉਹ ਕਹਿੰਦੇ ਨੇ ਕਿ ਇਹ ਕੰਮ ਵੀ ਨਹੀਂ ਕਰਨਾ? ਅੱਛਾ, ਕੰਮ ਵੀ ਨਹੀਂ ਕਰਨਾ, ਅੱਗੋ ਇਹ ਕੰਮ ਨਹੀਂ, ਉਹ ਕਹਿੰਦੇ ਅਸੀਂ ਨਹੀਂ ਕਰਨਾ ਜੀ, ਮਤਲਬ ਸਾਨੂੰ ਹੁਣ ਰੋਜ਼ ਆਉਣਾ ਪੈਂਦਾ, ਬਲਕਿ ਉਹ ਸਾਨੂੰ ਵੀ 10-15 ਸਾਲ ਤੋਂ 12-14 ਸਾਲ ਤੋਂ ਬਾਰ ਬਾਰ ਸਾਨੂੰ ਕੰਪੈਲ ਕਰਦੇ ਕਿ ਤੁਸੀਂ ਹੁਣ ਰਿਟਾਇਰ ਹੋ, ਕਿਹੜੀ ਉਮਰ 'ਤੇ ਤੁਸੀਂ ਰਿਟਾਇਰ ਹੋਣਾ, ਅਤੇ ਅਸੀਂ ਕਹਿੰਦੇ ਕੋਈ ਨਹੀਂ ਪੁੱਤਰ, ਆ ਰਹੇ ਲੱਗੇ ਹਾਂ, ਹੌਲੀ ਹੌਲੀ ਹੋ ਜਾਵਾਂਗੇ, ਤੁਹਾਡੇ ਆਟੇ ਲੂਣ ਪਾਈ ਜਾਂਦੇ ਨਾ, ਕੋਈ ਗੱਲ ਨਹੀਂ, ਬਿਲਕੁਲ ਬਿਲਕੁਲ ਕੰਮ ਹੀ, ਕਿਉਂਕਿ ਇੱਥੋਂ ਦੀ ਤੁਸੀਂ ਇੰਨਾ ਸਾਰਾ ਸੈਟਲ ਕਰਤੇ। ਹਾਂਜੀ ਹਾਂਜੀ, ਉਹਨਾਂ ਨੇ ਇਹੀ ਕਹੀਦਾ, ਪੁੱਤਰ ਤੁਸੀਂ ਪੜ੍ਹੇ ਲਿਖੇ ਹੋ, ਫੈਕਟਰੀਆਂ ਬਣਾਈਆਂ ਸਭ, ਅਸੀਂ ਇਹ ਕੰਮ ਕਰਦੇ ਸੀ, ਸਪੋਰਟ ਸੀ ਨਾ ਇਹਦੀ, ਤਾਂ ਹੀ ਬਣਿਆ ਹੌਲੀ ਹੌਲੀ, ਚੜ੍ਹੇ ਤਾਂ ਹੌਲੀ ਹੌਲੀ ਪੌੜੀ 'ਤੇ ਹਾਂ, ਲੇਕਿਨ ਸਪੋਰਟ ਤਾਂ ਸੀ ਨਾ ਇਹ, ਬਿਲਕੁਲ ਬਿਲਕੁਲ। ਹਾਂ, ਇਸ ਕਰਕੇ ਬੇਟਾ ਅਸੀਂ ਜਿੰਨੀ ਦੇਰ ਹੈਗੇ ਸਾਨੂੰ ਦੋਨਾਂ ਭਰਾਵਾਂ ਨੂੰ ਹੁਣ ਕਰਨ ਦਿਓ, ਅਤੇ ਇਹ ਠੀਕ ਹੈ, ਸਾਡੇ ਦੋਨਾਂ ਭਰਾਵਾਂ 'ਚ ਜੇ ਇੱਕ ਭਰਾ ਸੰਸਾਰ 'ਤੇ ਆ ਗਿਆ ਫਿਰ ਵੀ ਬੰਦ ਹੋ ਜਾਣਾ ਕੰਮ। ਹਾਂਜੀ, ਹੋਰ ਕੋਈ ਨਹੀਂ ਕਰਦਾ ਸਾਡੇ 'ਚ ਇਹ ਕੰਮ। ਨਹੀਂ, ਮੈਂ ਤਾਂ ਚਾਹੁੰਦੀ ਹਾਂ ਕਿ ਇਸੇ ਤਰ੍ਹਾਂ ਤੁਸੀਂ ਜਿਵੇਂ ਲੋਕਾਂ ਦਾ ਇੰਨਾ ਪਿਆਰ ਹੈ ਉਹ ਬਣਿਆ ਰਹੇ, ਤਾਂ ਤੁਸੀਂ ਹੋਰ ਵੀ ਲੰਬੀ ਉਮਰ ਜੀਓ, ਅਤੇ ਨਾਲ ਮੈਂ ਇਹ ਵੀ ਕਹਿਣਾ ਚਾਹੁੰਦੀ ਕਿ ਜਿਹੜੇ ਤੁਹਾਨੂੰ ਇੰਨਾ ਪਿਆਰ ਦਿੰਦੇ ਨੇ ਲੋਕ, ਹੈ ਨਾ, ਤੁਹਾਨੂੰ ਕਿੱਦਾਂ ਦਾ ਮਹਿਸੂਸ ਹੁੰਦਾ ਜਦੋਂ ਕਹਿੰਦੇ ਨੇ ਸਪੈਸ਼ਲੀ ਆ ਕੇ ਕਿ ਆਪਾਂ ਤਾਂ ਰਾਵਲਪਿੰਡੀ ਦੇ ਹੀ ਜਾਣਾ ਹੈ? ਬੇਟਾ, ਜਿਸ ਵੇਲੇ ਗੱਲਾਂ ਕਰਦੇ ਨਾ ਉਹ ਆ ਕੇ, ਅਤੇ ਇਸ ਤਰ੍ਹਾਂ ਮਹਿਸੂਸ ਹੁੰਦਾ, ਕਈ ਵਾਰੀ ਤਾਂ ਅੱਖਾਂ 'ਚੋਂ ਅੱਥਰੂ ਵੀ ਆ ਜਾਂਦੇ, ਰੀਅਲ ਆ ਜਾਂਦੇ, ਰੋ ਪੈਂਦੇ ਯਾਦ ਕਰਕੇ, ਅਤੇ ਨਾਲੇ ਇੰਨਾ ਪਿਆਰ ਜਿਸ ਵੇਲੇ ਮਿਲਦਾ ਨਾ, ਉਹ ਖੁਸ਼ੀ ਦੇ ਆਂਸੂ ਹੁੰਦੇ ਨੇ, ਉਹ ਗਮ ਦੇ ਨਹੀਂ ਹੁੰਦੇ, ਖੁਸ਼ੀ ਦੇ ਹੁੰਦੇ ਨੇ, ਮਨ ਭਰ ਹੁੰਦਾ। ਹੁਣ ਤੁਸੀਂ ਸਵਾਲ ਪੁੱਛਿਆ ਨਾ ਇਹ ਚੀਜ਼, ਮੇਰੇ ਤਾਂ ਵੀ ਅੱਖਾਂ ਭਰੀਆਂ ਪਈਆਂ, ਜੇ ਸਹੀ ਪੁੱਛੇ ਪੁੱਤਰ, ਤਾਂ ਮੇਰੀਆਂ ਅੱਖਾਂ ਭਰੀਆਂ ਪਈਆਂ, ਕਿਉਂਕਿ ਅਸੀਂ ਪਿਆਰ ਦੀ ਭੁੱਖੇ ਹਾਂ ਪੁੱਤਰ। ਤੇ ਕੁਝ ਕਹਿਣਾ ਚਾਹੁੰਦੇ ਹੋ ਜਿਹੜੇ ਲੋਕੀ ਤੁਹਾਨੂੰ ਇੰਨਾ ਪਿਆਰ ਕਰਦੇ ਨੇ ਉਹਨਾਂ ਨੂੰ? ਅਸੀਂ ਉਹਨਾਂ ਨਾਲ ਹੱਥ ਜੋੜ ਕੇ ਇਹੀ ਬੇਨਤੀ ਕਰਦੇ ਹਾਂ ਕਿ ਸਾਡੇ ਕੋਲ ਆਓ, ਤੁਹਾਡੀ ਪੂਰੀ ਰਿਸਪੈਕਟ ਹੋਏਗੀ, ਅੱਛੀ ਚੀਜ਼ ਦਾਂਗੇ, ਸਾਫ਼ ਸੁਥਰੀ ਦਿਆਂਗੇ, ਪੂਰੀ ਤੁਹਾਡੀ ਸੇਵਾ ਕਰਾਂਗੇ ਜਿਤਨੀ ਕੁ ਅਸੀਂ ਕਰ ਸਕਦੇ ਹਾਂ, ਅਤੇ ਜਿਹੜੀ ਸਾਡੇ ਕੋਲੋਂ ਤੁਸੀਂ ਕਰਵਾ ਸਕਦੇ ਹੋ, ਅਤੇ ਆਪਣੀ ਬੋਲਬਾਣੀ ਠੀਕ ਰੱਖ ਕੇ ਸਾਡੇ ਕੋਲ ਆਓ ਪਿਆਰ ਨਾਲ, ਅਤੇ ਸਾਡੀ ਬੋਲਬਾਣੀ ਤੁਹਾਨੂੰ ਪਤਾ ਹੀ ਹੈ ਜਿਸ ਤਰ੍ਹਾਂ ਦੀ ਹੈਗੀ ਹੈ, ਉਸੇ ਤਰ੍ਹਾਂ ਹੀ ਆਓ, ਬਸ ਇਹੀ ਬੇਨਤੀ ਕਰਦੇ ਹਾਂ ਜੀ। ਗੁਰੂ ਮਹਾਰਾਜ, ਅਸੀਂ ਇਹ ਕਹਿੰਦੇ ਜਿੰਨੇ ਵੀ ਸਾਡੇ ਗ੍ਰਾਹਕ ਹਨ, ਇਹ ਪਰਮ ਪਿਤਾ ਪਰਮੇਸ਼ਵਰ ਉਹਨਾਂ ਨੂੰ ਤੰਦਰੁਸਤੀ ਬਖਸ਼ੇ, ਉਹਨਾਂ ਨੂੰ ਪ੍ਰਭੂ ਸਿਮਰਨ ਸਦਾ ਯਾਦ ਰਹੇ, ਪ੍ਰਭੂ ਨਾਮ ਚੇਤਾ ਆਉਂਦਾ ਰਹੇ, ਤੰਦਰੁਸਤ ਰਹਿਣ, ਅਤੇ ਸਾਡੇ ਕੋਲ ਵੀ ਆਉਂਦੇ ਰਹਿਣ। ਧੰਨਵਾਦ ਅੰਕਲ ਜੀ, ਧੰਨਵਾਦ ਬੇਟਾ, ਸੁਖੀ ਰਹੋ ਪੁੱਤਰ, ਸੁਖੀ ਰਹੋ ਬੇਟਾ।